ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿਸਾਨ ਵੀਰੋ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਨਗਰ ਸੁਲਤਾਨਵਿੰਡ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਆ ਜਿਹੜਾ ਵੀਰ ਜੀ ਉਹਨਾਂ ਦਾ ਰੋਸ਼ਨਦੀਪ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ, ਇੱਕ ਸੂਈ ਸਵਾਈ ਬੱਚੇ ਵਾਲੀ ਆ ਤੇ ਇੱਕ ਆ ਧੁੱਕੜ ਗੱਬਣ ਮੱਝ ਆ, ਚੈੱਕ ਪਾਸ ਆ। ਬਾਕੀ ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਨ ਵੀ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਹੋ ਠੀਕ ਠਾਕ ਜੀ? ਵਧੀਆ ਵੀਰ ਜੀ। ਵੇਖ ਗਿਆ ਕੱਲ ਵਾਲਾ ਮਾਲ ਸਾਰਾ ਫਿਰ? ਵੇਖ ਲਓ ਇੱਕ ਨਹੀਂ ਉਸੇ ਲਈ ਲੈ ਗਏ 12 ਵਜੇ ਹੀ ਕੰਮ ਹੋ ਗਿਆ ਜੀ। ਠੀਕ ਆ। ਹਾਂਜੀ ਭਾਜ ਆਜ ਹੁੰਦੇ ਅੱਜ ਵੀ ਛੋਟੇ ਹੀ ਆ? ਅੱਜ ਵੀ ਛੋਟੇ ਹੀ। ਠੀਕ ਆ ਚਲੋ ਨਾਮ ਦੱਸ ਦੇ ਕਰੀ। ਰੋਸ਼ਨਦੀਪ ਸਿੰਘ ਆਪਣਾ ਨਾਂ ਜੇ, ਪਿੰਡ ਸੁਲਤਾਨਵਿੰਡ ਜੇ, ਪੱਤੀ ਮਰਸੂਲ ਦੀ ਜੀ ਘਰ ਜੇ ਆਪਣਾ। 골ਡਨ ਗੇਟ ਤੋਂ ਮਲਪੀ ਆਪਾਂ ਨੂੰ 1.5 ਕਿਲੋਮੀਟਰ ਪੈਂਦਾ ਜੀ। ਬਾਬੇ ਨੌਰ ਸਿੰਘ ਦੀ ਸਮਾਧ ਤੋਂ ਵੀ 2 ਕਿਲੋਮੀਟਰ ਪੈਂਦਾ ਜੀ। ਠੀਕ ਆ। ਰਪਾਲਾਂ ਚਾਟੀਮੈਂਟ ਮਲਪੀ ਆਪਣੇ ਲਾਗੇ ਹੀ ਆ। ਕਈ ਵਾਰੀ ਵੀਰਾਂ ਨੂੰ ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ। ਅੱਛਾ ਉਦਾਂ ਆਪਾਂ ਤਾਂ ਹੁਣ ਵੀਡੀਓ 'ਚ ਅੰਮ੍ਰਿਤਸਰ ਸ਼ਹਿਰ ਹੀ ਕਿਹਾ ਕਰਨਾ। ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਆ ਨਾ। ਠੀਕ ਆ। ਹਾਂਜੀ ਤੇ ਫੋਨ ਨੰਬਰ ਬੋਲ ਦੇ ਕਰੀ ਵੀਰ ਜੀ। ਫੋਨ ਨੰਬਰ ਆਪਣਾ 7717211839 ਜੀ। ਠੀਕ ਹੈ। ਹਾਂਜੀ ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਵਾਲੀ ਝੋਟੀ ਤੋਂ ਹੀ ਕਰ ਲਈਏ। ਹਾਂਜੀ ਤੇ ਪਹਿਲੇ ਵੀ ਸੂਈ ਜੇ ਤੇ ਉਹ ਬੱਚਾ ਹੀ ਕੋਈ 20 ਦਿਨਾਂ ਦਾ ਲਾ ਲੇ, ਕੋਈ ਮਹੀਨੇ ਦਾ ਲਾ ਲੇ। ਤੁਹਾਡੇ ਸਾਹਮਣੇ ਹੀ ਆ, ਵੱਧ ਵੀ ਹੋ ਸਕਦਾ ਵਾ। ਹਾਂਜੀ ਆਹ ਵੇਖੋ ਬਾਕੀ ਦੁੱਧ ਚੰਗਾ ਛੱਡਿਆ ਆਪਾਂ ਘਰੋਂ ਹੀ ਕਿਸੇ ਦੇ ਲਈ ਮੱਝ ਤਾਂ ਬਾਹ ਬੱਚਾ ਪਾਲਦੇ। ਹਾਂਜੀ ਹਾਂਜੀ ਤੇ ਥਾਣੇ ਤੇ ਤੁਹਾਨੂੰ ਦਿਖਾ ਦਈਏ ਕਰੀ ਲੈ। ਬਹੁਤ ਚੰਗਾ ਲੱਗਾ। ਬਾਕੀ ਥੋੜਾ ਡਰਦੀ ਆ ਸਾਡੇ ਤੋਂ, ਬਾਕੀ ਥਾਣੇ ਚੰਗਾ ਖਰੀ ਚਵਾਈ ਵਾਲਾ। ਕਿੰਨਾ ਦੁੱਧ ਇਹਦੇ ਕੋਲ ਹੁਣ? ਇਹਦਾ ਵੀਰ ਜੀ 9 ਕਿਲੋ ਦੁੱਧ ਹੈਗਾ ਇਹ ਠੰਡਾ। ਹੈਗਾ ਪੱਕਾ ਦੁੱਧ? ਹਾਂਜੀ ਹਾਂਜੀ ਹਾਂਜੀ। ਅੱਛਾ ਤੋਰੋ ਹਾਂ ਫਿਰ ਇੱਕ ਕਰੀ। ਤੋੜ ਦੋ। ਦੁੱਧ 9 ਲੀਟਰ ਜਿਹੜਾ ਕਿੰਨੇ ਦੀ ਹੈਗਾ ਹੈ। ਸੂਆ ਪਹਿਲਾਂ ਸੂਈ ਹੈ। ਚੰਗੀ ਤਰ੍ਹਾਂ ਬਾਕੀ ਸਾਫ ਸੂ ਬਹੁਤ ਖਲੇ ਉਤਰੇ ਆ ਵੀ ਚਲੋ ਜਿੰਨੀ ਵੀ ਆ ਨਿੱਗਰ ਆ। ਤੇ ਕਿੰਨਾ ਫਿਰ ਰੱਖੀਏ ਦਾ ਮੁੱਲ ਆਪਾਂ? ਦੇਣ ਲੈਣ ਵਾਲੀ ਕਰਦੀ ਹਾਂਜੀ ਦੇ ਦੇ 70000 ਦੀ। ਛੱਡ ਦੀ ਥੋੜਾ ਪਤਾ ਹੋਰ। ਤੇ 3 ਘੱਟ ਜੀ 67000 ਦੀ ਪੂਰੇ ਦੀ। ਬਾਕੀ ਮੌਕੇ ਤੇ ਹੋਰ ਕਰ ਦੋ। ਮੌਕੇ ਤੇ ਮਾਨਤਾਨ ਥੋੜਾ ਬੋਦਾ ਹੋ ਜਾਊਗਾ। ਅੱਛਾ ਕੋ ਫੋਨ ਲਾਊਗਾ? ਚਲੋ ਫੋਨ ਲਾਊਗਾ ਕੀ ਭਾਵੇਂ ਕਿੱਧਰ ਦੀ ਕਿੱਧਰ ਦੇ ਦੇਣੀ। ਠੀਕ ਹੈ। ਤੇ ਬਾਕੀ ਦੁੱਧ 9 ਲੀਟਰ ਚਵਾ ਦੋਗੇ ਘਰੋਂ? 8 ਕਿਲੋ ਦੀ ਗਾਰੰਟੀ ਆਪਣੀ ਪੱਕੀ। ਠੀਕ ਹੈ। 8 ਲੀਟਰ ਦੀ ਗਿੰਦਗੀ ਪੱਕਾ ਇਹਦਾ ਹੋਊਗਾ। ਕੋਈ ਥਾਂ 'ਚ ਬਾਅਦ ਘਾਟ ਹੋਵੇ ਉਹਦੀ ਵੀ ਆਪਣੀ ਗਾਰੰਟੀ ਹੋਊਗੀ, ਪਰ ਦੁੱਧ ਦੀ ਆਪਣੇ ਘਰ ਦੀ ਗਾਰੰਟੀ ਹੋਊਗੀ। ਤੇ ਆ ਜਿਹੜੀ ਮੱਝ ਕਿੰਨੇ ਜਦ ਚੱਕ ਪਾਸ ਆ? ਇਹ ਵੀ ਜੀ 5 ਮਹੀਨੇ ਦੇ ਚੱਲ ਪਾਸ ਜੀ। 5 ਕਿਲੋ 4-5 ਕਿਲੋ ਦੁੱਧ ਹੈਗਾ ਇਹ ਥੱਲੇ। ਠੀਕ ਹੈ। ਹਾਂਜੀ ਸੱਜਰ ਨੇ ਕਿੰਨਾ ਕੁ ਕੱਢਿਆ? ਸੱਜਰ ਨੇ ਵੀ ਜੀ 10-12 ਕਿਲੋ ਦੁੱਧ ਕੱਢਿਆ ਜੀ। ਤੋਰੋ ਫਿਰ ਇੱਕ ਕਰੀ ਨੂੰ। ਤੋੜ ਦੇ। ਇਹ ਆਪਾਂ ਦੇ ਉਹਨੇ ਦੀ ਦੇਣੀ ਜਿੰਨੇ ਦੀ ਮਲਕੀ ਉਦਾਂ ਹੀ ਆ। ਖੰਡਣਾ ਭਾਜ ਕਰ ਦਿੰਦੇ ਅੱਜ। ਠੀਕ ਹੈ। ਉਤਰੇ ਆ ਵੀ ਚਲੋ ਕੱਦ ਘੱਟ ਚੰਗਾ ਵਾ, ਥੋੜੀ ਸਾਂਭਣ ਵਾਲੀ ਆ। ਜੇ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ ਸੋਨ ਤੱਕ ਇਹਨੇ ਸਰੀਰ ਵੀ ਪੂਰਾ ਭਰ ਜਾਣਾ ਆ ਤੇ ਢਾਂਚਾ ਵੀ ਚੰਗਾ ਵਾ ਇਹਦਾ। ਤੇ ਹੁਣ ਵੀ ਇਹਨੇ ਚਾਹ ਪਾਣੀ ਦਾ ਸਾਰੀ ਜਾਣਾ ਵਾ ਤੇ ਗਾਂ ਗਰਮੀਆਂ ਸਾਰੀਆਂ ਫੇਰ ਇਹਨੇ ਸੱਜਰ ਹੋ ਜਾਣਾ ਵਾ। ਤੇ ਇਹਦਾ ਫਿਰ ਮੁੱਲ? ਜੀ ਦੇ ਦਈਏ 52000 52 ਦੀ। 50 ਦੀ ਦੇ ਦੇਣੀ ਆਪਾਂ। ਅੱਛਾ ਪੂਰੇ 50000 ਦੀ? 1000 ਵਿੱਚੋਂ ਛੋੜ ਜੇ। ਅੱਛਾ ਹਾਂਜੀ ਠੀਕ ਆ। ਲੈ ਜੇ ਜਿੰਨੇ ਮਤਲਬ ਖੜਨੀ ਆ। ਵੇਖ ਲੋ ਹੁਣ ਅੱਜ ਆਪਾਂ ਮੁੱਲ ਨਹੀਂ ਕੀਤਾ। ਚਾਹ ਪਾਣੀ ਵੀ ਦਾ ਵੀ ਇਹਨੇ ਸਾਰੀ ਜਾਣਾ ਵਾ ਤੇ ਗਾਂ ਫੇਰ ਸੂਣ ਵਾਲੀ। ਇਹ ਸੂਣ ਵਾਲੀ ਜੇ। ਠੀਕ। ਫੁੱਲ ਗਾਰੰਟੀ ਹੋਊਗੀ ਆਪਣੀ 2 ਦਿਨਾਂ ਦੀ, ਕਿਸੇ ਦੇ ਘਰ ਦੀ ਵੀ ਹੋਊਗੀ 2 ਦਿਨਾਂ 'ਚ। ਜੇ ਨਾ ਖਾਲੀ ਨਿਕਲੇ ਕਿਰਾਇਆ ਵੀ ਸਾਡਾ ਅੱਛਾ ਤੇ ਸਾਰਾ ਕੁਝ ਠੀਕ ਹੈ ਜੀ। ਪੈਸੇ ਬਾਕੀ ਦੇ ਜੋ ਆ ਕੁਝ ਵੀ ਮਤਲਬ ਕੋਈ ਵੀ ਕੁਝ ਮੁਸ਼ਕਲ ਆਵੇ ਮੁਸ਼ਕਲ ਆਵੇ ਕੋਈ। ਠੀਕ ਹੈ ਜੀ। ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਕੇ ਆ ਇੱਥੋਂ ਵੀ ਕੇ ਕੋਈ ਚੈੱਕ ਕਰਾਏ ਖੜੇ ਹਾਂਜੀ ਕਰਾ ਕੇ ਜਾ ਸਕਦਾ ਜੀ। ਠੀਕ ਹੈ ਜੀ। ਤੇ ਬਾਕੀ ਜਾ ਕੇ ਟੀਕੇ ਤੇ ਵੀ ਮਿਲ ਸਕਦੀ ਤੇ ਪਹਾੜੇ ਤੇ ਵੀ ਉਹਦੀ ਮਿਲ ਵੀ ਸਕਦੀ। ਆਪਾਂ ਮਿਲਣ ਦੀ ਨਹੀਂ ਗਾਰੰਟੀ ਦੇਣੀ। ਮਿਲਣ ਦਾ ਨਹੀਂ ਕੋਈ ਹੁੰਦਾ ਇਹਨਾਂ ਦਾ। ਤੇ ਬਾਕੀ ਚਲੋ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।